Hello, listening friends. ਸੁਣਨ ਵਾਲੇ ਸਾਥੀਓ, ਕੀ ਹਾਲ ਹੈ? Thank you for tuning in to this broadcast. ਸਾਡਾ ਪ੍ਰੋਗਰਾਮ ਸੁਣਨ ਵਾਸਤੇ ਤੁਹਾਡਾ ਬਹੁਤ-ਬਹੁਤ ਸ਼ੁਕਰੀਆ। We are in the midst of a very exciting series of messages. ਅਸੀਂ ਪੁਰਜੋਸ਼ ਪੈਗਾਮਾਂ ਦੇ ਸਿਲਸਿਲੇ ਦੇ ਅੱਧ ਵਿੱਚ ਹਾਂ। If you are joining us for the first time, we are in the middle of a series of messages called The Garden versus the City. ਅਗਰ ਤੁਸੀਂ ਪਹਿਲੀ ਵਾਰੀ ਸ਼ਾਮਲ ਹੋ ਰਹੇ ਹੋ ਤੇ ਯਾਦ ਰੱਖੋ, ਅਸੀਂ ਬਾਗ ਤੇ ਸ਼ਹਿਰ ਦੇ ਨਾਂ ਤੋਂ ਚੱਲਣ ਵਾਲੇ ਰੇਡੀਓ ਪ੍ਰੋਗਰਾਮ ਦੇ ਅੱਧ ਵਿੱਚ ਪਹੁੰਚ ਗਏ ਹਾਂ। The garden is the garden of God. ਤੇ ਇਹ ਬਾਗ ਖੁਦਾ ਦਾ ਬਾਗ ਹੈ। And the city is the city of man. ਜਦੋਂ ਕਿ ਸ਼ਹਿਰ ਆਦਮੀ ਦਾ ਸ਼ਹਿਰ ਹੈ। In our last broadcast, we started looking at Babylon, the mother of all modern cities. ਸਾਡੇ ਪਿਛਲੇ ਪ੍ਰੋਗਰਾਮ ਵਿੱਚ ਅਸਾਂ ਬਾਬਲ ਦੇ ਬਾਰੇ ਵੇਖਣਾ ਸ਼ੁਰੂ ਕੀਤਾ ਸੀ, ਜਿਹੜਾ ਸਾਡੇ ਅੱਜ ਦੇ ਜਦੀਦ ਸ਼ਹਿਰਾਂ ਦੀ ਮਾਂ ਹੈ। The Bible speaks of the mystery of Babylon. ਬਾਈਬਲ ਸਾਨੂੰ ਬਾਬਲ ਦੇ ਪੁਰਸਰਾਰ ਹੋਣ ਦੇ ਬਾਰੇ ਦੱਸਦੀ ਹੈ। Last time I promised that I would tell you about that mystery. ਪਿਛਲੀ ਵਾਰੀ ਮੈਂ ਵਾਅਦਾ ਕੀਤਾ ਸੀ ਕਿ ਮੈਂ ਤੁਹਾਨੂੰ ਇਸ ਪੁਰਸਰਾਰੀਅਤ ਜਾਂ ਰਾਜ਼ ਦੇ ਬਾਰੇ ਦੱਸਾਂਗਾ। In the book of Revelation, chapter 17, verse 5, ਮੁਕਾਸ਼ਵਾ ਦੀ ਕਿਤਾਬ ਦੇ 17ਵੇਂ ਬਾਬ ਦੀ 5ਵੀਂ ਆਇਤ ਵਿੱਚ Babylon is called the mother of harlots and the abomination of the earth. ਬਾਬਲ ਨੂੰ ਜ਼ਮੀਨ ਦੀ तमाम ਮਕਰੂਹਾਤ ਦੀ ਮਾਂ ਕਿਹਾ ਗਿਆ ਹੈ। What is the mystery of Babylon? ਬਾਬਲ ਦਾ ਰਾਜ਼ ਕੀ ਹੈ? To put it simply, it is this. ਸਾਦੇ ਲਫ਼ਜ਼ਾਂ ਵਿੱਚ ਇਹਨੂੰ ਇੰਜ ਕਿਹਾ ਜਾ ਸਕਦਾ ਹੈ। Babylon is any city that rejects biblical revelation and chooses instead to follow falsehood. ਬਾਬਲ ਕੋਈ ਵੀ ਸ਼ਹਿਰ ਹੋ ਸਕਦਾ ਹੈ ਜਿਹੜਾ ਬਾਈਬਲ ਦੇ ਮੁਕਾਸ਼ਫੇ ਨੂੰ ਰੱਦ ਕਰਦਾ ਹੈ, ਨਾਲੇ ਝੂਠੇ ਦੇਵਤਿਆਂ ਨੂੰ ਪੂਜਣਾ ਪਸੰਦ ਕਰਦਾ ਹੈ। Babylon is any society that rejects biblical revelation and chooses instead to follow falsehood. ਬਾਬਲ ਕੋਈ ਵੀ ਮੁਆਸ਼ਰਾ ਹੋ ਸਕਦਾ ਹੈ ਜਿਹੜਾ ਬਾਈਬਲ ਦੇ ਮੁਕਾਸ਼ਫੇ ਨੂੰ ਰੱਦ ਕਰਦਾ ਹੈ ਤੇ ਉਹਦੀ ਜਗ੍ਹਾ ਝੂਠੇ ਦੇਵਤਿਆਂ ਨੂੰ ਮੰਨਣਾ ਪਸੰਦ ਕਰਦਾ ਹੈ। Babylon is any institution that rejects biblical revelation and chooses instead to follow falsehood. ਬਾਬਲ ਕੋਈ ਵੀ ਉਹ ਅਦਾਰਾ ਹੋ ਸਕਦਾ ਹੈ ਜਿਹੜਾ ਕਲਾਮੇ ਪਾਕ ਦੇ ਮੁਕਾਸ਼ਫੇ ਨੂੰ ਰੱਦ ਕਰ ਦਿੰਦਾ ਹੈ ਤੇ ਝੂਠੇ ਦੇਵਤਿਆਂ ਦੀ ਪੈਰਵੀ ਕਰਦਾ ਹੈ। Babylon is any church that rejects biblical revelation and chooses instead to follow falsehood. ਬਾਬਲ ਕੋਈ ਵੀ ਕਲੀਸਿਆ ਹੋ ਸਕਦੀ ਹੈ ਜਿਹੜੀ ਕਲਾਮੇ ਪਾਕ ਦੇ ਮੁਕਾਸ਼ਫੇ ਨੂੰ ਰੱਦ ਕਰ ਦਿੰਦੀ ਹੈ ਤੇ ਉਹਦੀ ਜਗ੍ਹਾ ਝੂਠੇ ਖੁਦਾਵਾਂ ਨੂੰ ਮੰਨਦੀ ਹੈ। In fact, in the original Babylon, ਹਕੀਕਤ ਵਿੱਚ ਅਸਲੀ ਬਾਬਲ Nimrod himself became deified as the chief god. ਉਸ ਬਾਬਲ ਵਿੱਚ ਨਮਰੂਦ ਆਪੀ ਮਾਬੂਦ ਜਾਂ ਵੱਡਾ ਦੇਵਤਾ ਬਣ ਗਿਆ। From Genesis 11 to Revelation, ਪੈਦਾਇਸ਼ ਦੇ 11ਵੇਂ ਬਾਬ ਤੋਂ ਲੱਗ ਕੇ ਮੁਕਾਸ਼ਫਾ ਤੱਕ Babylon became synonymous with the rejection of the true God. ਬਾਬਲ ਸੱਚੇ ਖੁਦਾ ਨੂੰ ਰੱਦ ਕਰਨ ਵਾਲੀ ਅਸਲੀ ਸ਼ਕਲ ਦਾ ਮਾਲਕ ਬਣ ਗਿਆ। In fact, all of the worship of false gods and goddesses of the pharaohs in India and Rome and Greece were all originated from Babylon. ਹਕੀਕਤ ਵਿੱਚ ਝੂਠੇ ਦੇਵਤੇ ਤੇ ਦੇਵੀਆਂ ਭਾਵੇਂ ਮਿਸਰ ਦੇ ਫਰਾਉਨ ਸਨ ਜਾਂ ਹਿੰਦੁਸਤਾਨ, ਰੋਮ ਜਾਂ ਯੂਨਾਨ ਦੇ ਸਨ, ਸਭਨਾਂ ਦੀ ਪੂਜਾ ਬਾਬਲ ਤੋਂ ਸ਼ੁਰੂ ਹੋਈ। The citizens of Babylon had a vision for a city without God. ਸਿਰਫ ਬਾਬਲ ਦੇ ਸ਼ਹਿਰੀਆਂ ਕੋਲ ਇਹ ਰੋਇਆ ਸੀ ਕਿ ਉਹ ਐਸਾ ਸ਼ਹਿਰ ਬਣਾਉਣ ਜਿੱਥੇ ਕੋਈ ਖੁਦਾ ਨਾ ਹੋਏ। But secondly, they had a vision for stealing God's glory. ਲੇਕਿਨ ਦੂਸਰੀ ਗੱਲ ਇਹ ਵੇ ਕਿ ਉਹਨਾਂ ਦੇ ਕੋਲ ਇਹ ਖਿਆਲ ਵੀ ਸੀ ਕਿ ਉਹ ਖੁਦਾ ਦੇ ਜਲਾਲ ਨੂੰ ਚੋਰੀ ਕਰ ਲੈਣ। Most of the Bible translators speak of the Tower of Babylon that would reach to heaven. ਬਾਈਬਲ ਦੇ ਬਹੁਤੇ ਤਰਜਮੇ ਕਰਨ ਵਾਲੇ ਲੋਕ ਬਾਬਲ ਦੇ ਬੁਰਜ ਦੀ ਗੱਲ ਕਰਦਿਆਂ ਹੋਇਆਂ ਜਿਹੜਾ ਅਸਮਾਨ ਤੱਕ ਪਹੁੰਚਿਆ ਸੀ, ਇਹੀ ਤਰਜਮਾ ਕਰਦੇ ਨੇ। The truth is, these Babylonians were not that foolish. ਪਰ ਸੱਚੀ ਗੱਲ ਇਹ ਵੇ ਕਿ ਬਾਬਲ ਦੇ ਇਹ ਲੋਕ ਇੰਨੇ ਬੇਵਕੂਫ ਨਹੀਂ ਸਨ। They did not think that they would literally reach and touch heaven. ਉਹਨਾਂ ਦਾ ਇਹ ਖਿਆਲ ਨਹੀਂ ਸੀ ਕਿ ਉਹ ਵਾਕਈ ਅਸਮਾਨ ਤੱਕ ਪਹੁੰਚਣਗੇ। This verse does not mean literally touching heaven. ਇਸ ਆਇਤ ਦਾ ਲਫ਼ਜ਼ੀ ਮਤਲਬ ਇਹ ਨਹੀਂ ਕਿ ਉਹ ਅਸਮਾਨ ਨੂੰ ਛੂਣਾ ਚਾਹੁੰਦੇ ਸਨ।
If they were talking about a tower that would reach to heaven, ਅਗਰ ਉਹ ਅਸਮਾਨ ਤੱਕ ਪਹੁੰਚਣ ਵਾਲੇ ਬੁਰਜ ਦੇ ਬਾਰੇ ਗੱਲਬਾਤ ਕਰ ਰਹੇ ਹੁੰਦੇ they would have at least gone up to the mountains to build it. ਤੇ ਫਿਰ ਉਹਨਾਂ ਨੂੰ ਇਹਨੂੰ ਬਣਾਉਣ ਵਾਸਤੇ ਕਿਸੇ ਪਹਾੜ ਤੇ ਚੜ ਜਾਣਾ ਚਾਹੀਦਾ ਸੀ. That way they would give themselves a few thousand feet head start. ਇਸ ਤਰ੍ਹਾਂ ਉਹ ਆਪਣੇ ਆਪ ਨੂੰ ਹਜ਼ਾਰਾਂ ਫੁੱਟ ਉੱਚਾ ਕਰ ਸਕਦੇ ਸਨ. But they were building in the valley of Shinar. ਪਰ ਉਹ ਤੇ ਸਨਾਰ ਦੀ ਵਾਦੀ ਵਿੱਚ ਇਹ ਬੁਰਜ ਬਣਾ ਰਹੇ ਸਨ, which is almost at sea level. ਜਿਹੜਾ ਤਕਰੀਬਨ ਸਮੁੰਦਰ ਦੀ ਸਤ੍ਹਾ ਤੇ ਵਾਕਿਆ ਹੈ. The Hebrew words of reaching heaven is a figure of speech. ਅਬਰਾਨੀ ਲਫ਼ਜ਼ ਜਿਹਦਾ ਮਤਲਬ ਅਸਮਾਨ ਤੱਕ ਪਹੁੰਚਣਾ ਲਿਆ ਗਿਆ ਹੈ, ਇਹ ਇੱਕ ਸਿਫਤ ਨੂੰ ਬਿਆਨ ਕਰਦਾ ਹੈ. Let me explain this. ਜ਼ਰਾ ਇਜਾਜ਼ਤ ਦਿਓ ਤੇ ਮੈਂ ਇਹਦੀ ਵਜ਼ਾਹਤ ਕਰਾਂ. The top of the building was dedicated to the worship of the zodiac. ਉਸ ਇਮਾਰਤ ਦਾ ਸਭ ਤੋਂ ਉਤਲਾ ਹਿੱਸਾ ਯਾਨੀ ਉਹਦੀ ਚੋਟੀ ਵੱਡੇ ਦਿਉਤੇ ਵਾਸਤੇ ਮਖਸੂਸ ਕੀਤੀ ਗਈ ਸੀ. And that is why I said to you in our last broadcast that there is a Babylonian revival in the world these days. ਇਸੇ ਲਈ ਮੈਂ ਤੁਹਾਨੂੰ ਆਪਣੇ ਪਿਛਲੇ ਪ੍ਰੋਗਰਾਮ ਵਿੱਚ ਆਖਿਆ ਸੀ ਕਿ ਇਹਨਾਂ ਦਿਨਾਂ ਵਿੱਚ ਦੁਨੀਆ ਦੇ ਅੰਦਰ ਬਾਬਲ ਵਾਲੀ ਬੇਦਾਰੀ ਆਈ ਹੈ. Because all of the astrology and the lining up of the stars, ਸਾਰੇ ਇਲਮੇ ਨਜੂਮ ਤੇ ਸਿਤਾਰਿਆਂ ਦੀ ਸਾਰੀ ਲਾਈਨਬੰਦੀ, it all began here in the Tower of Babel. ਇਹ ਸਭ ਕੁਝ ਬਾਬਲ ਦੇ ਇਸ ਬੁਰਜ ਵਿੱਚ ਸ਼ੁਰੂ ਹੋਇਆ. The tower was simply a temple in which they worshipped the stars. ਇਹ ਬੁਰਜ ਤੇ ਸਿਰਫ ਇੱਕ ਬੁਰਜ ਹੀ ਸੀ ਜਿਹਦੇ ਵਿੱਚ ਉਹ ਸਿਤਾਰਿਆਂ ਨੂੰ ਪੂਜਦੇ ਸਨ. It was a place where they divided the sky into sections. ਇਹ ਉਹ ਜਗ੍ਹਾ ਸੀ ਜਿੱਥੇ ਉਹਨਾਂ ਅਸਮਾਨ ਨੂੰ ਹਿੱਸਿਆਂ ਵਿੱਚ ਵੰਡਿਆ ਸੀ. It was taught that a person's destiny was determined by which section they were born under. ਇੱਥੇ ਇਹ ਸਿਖਾਇਆ ਜਾਂਦਾ ਸੀ ਕਿ ਬੰਦਾ ਜਿਹੜੇ ਸਿਤਾਰੇ ਥੱਲੇ ਪੈਦਾ ਹੋਏ ਉਹਦੀ ਤਕਦੀਰ ਉਹਦੇ ਮੁਤਾਬਕ ਹੀ ਮੁਕਰਰ ਹੁੰਦੀ ਹੈ. In fact, from Babylon, astrology passed on to the entire world. ਹਕੀਕਤ ਵਿੱਚ ਇਲਮੇ ਨਜੂਮ ਬਾਬਲ ਤੋਂ ਸ਼ੁਰੂ ਹੋ ਕੇ ਸਾਰੀ ਦੁਨੀਆ 'ਚ ਫੈਲ ਗਿਆ. The pharaohs took the Babylonian religion and mixed it with their worship of the Nile and came up with their own form of animism. ਮਿਸਰ ਦੇ ਫਰਾਉਨਾਂ ਨੇ ਬਾਬਲ ਦੇ ਮਜ਼ਹਬ ਨੂੰ ਕਬੂਲ ਕਰ ਲਿਆ ਤੇ ਨਾਲੇ ਦਰਿਆਏ ਨੀਲ ਦੀ ਪੂਜਾ ਕਰਦਿਆਂ ਹੋਇਆਂ ਇਹਨੂੰ ਆਪਣੇ ਮਜ਼ਹਬ ਵਿੱਚ ਸ਼ਾਮਲ ਕਰ ਲਿਆ. The pyramids were constructed in a relationship to the stars. ਉਹਨਾਂ ਦੇ ਇਹਰਾਮ ਸਿਤਾਰਿਆਂ ਦੇ ਤਾਲੁਕ ਨਾਲ ਬਣਾਏ ਜਾਂਦੇ ਸਨ. The Sphinx has a head of a woman symbolizing Virgo, the virgin. ਅਬੁਲ ਹੌਲ ਜਾਂ ਮਿਸਰੀ ਮੁਜੱਸਮੇ ਦਾ ਸਿਰ ਔਰਤ ਦਾ ਹੁੰਦਾ ਸੀ ਜਿਹੜੀ ਸੁੰਬਲਾ ਕਹਿਲਾਂਦੀ ਸੀ. It has the body of a lion symbolizing Leo. ਇਹਦਾ ਧੜ ਸ਼ੇਰ ਦਾ ਸੀ ਜਿਹਨੂੰ ਜੱਦੀ ਦੀ ਅਲਾਮਤ ਸਮਝਿਆ ਜਾਂਦਾ ਹੈ. Virgo is the first sign of the zodiac. ਵਿਰਗੋ ਜਾਂ ਸੁੰਬਲਾ ਇਸ ਦੇਵਤੇ ਦਾ ਪਹਿਲਾ ਨਿਸ਼ਾਨ ਸੀ. Leo is the last. ਤੇ ਜੱਦੀ ਇਹਦੀ ਆਖਰੀ ਅਲਾਮਤ ਸੀ. So the Sphinx, which means joining, is the meeting point of the zodiac. ਇਸ ਲਈ ਅਬੁਲ ਹੌਲ ਜਿਹਦੇ ਮਾਨੀ ਜੋੜਨਾ ਹੈ ਇਸ ਵੱਡੇ ਦੇਵਤੇ ਜ਼ੁਡੀਆਕ ਦੇ ਮਿਲਾਪ ਦੀ ਜਗ੍ਹਾ ਸੀ. And that is why hundreds of thousands of New Age followers from the West go to visit the pyramids. ਤੇ ਇਹੋ ਹੀ ਵਜ੍ਹਾ ਹੈ ਕਿ ਮਗਰਬ ਤੋਂ ਹਜ਼ਾਰਾਂ ਨਵੇਂ ਅਹਿਦ ਦੇ ਪੈਰੋਕਾਰ ਇਹਰਾਮਾਂ ਦੀ ਜ਼ਿਆਰਤ ਲਈ ਜਾਂਦੇ ਨੇ. They went to be there during the new millennium. ਉਹ ਇਸ ਨਵੇਂ ਹਜ਼ਾਰ ਸਾਲਾ ਦੌਰ ਦੇ ਸ਼ੁਰੂ ਤੇ ਵੀ ਉੱਥੇ ਸਨ. The Jews, after 400 years in Egypt, ਤੇ ਯਹੂਦੀ 400 ਸਾਲ ਮਿਸਰ ਵਿੱਚ ਰਹਿਣ ਤੋਂ ਬਾਅਦ they left Egypt believing all of this false teaching. ਉਹਨਾਂ ਨੇ ਮਿਸਰ ਨੂੰ ਛੱਡ ਦਿੱਤਾ ਇਹ ਕਹਿ ਕੇ ਕਿ ਇਹਦੀਆਂ ਸਾਰੀਆਂ ਤਾਲੀਮਾਂ ਝੂਠੀਆਂ ਨੇ. That is why God warns them in Leviticus 19:31 and Deuteronomy 18 against the worship of the stars. ਇਹੋ ਹੀ ਵਜ੍ਹਾ ਹੈ ਕਿ ਖੁਦਾ ਨੇ ਇਹਬਾਰ ਦੀ ਕਿਤਾਬ ਦੇ 19ਵੇਂ ਬਾਬ ਦੀ 31ਵੀਂ ਆਇਤ ਵਿੱਚ ਤੇ ਇਸਤਸਨਾ ਦੀ ਕਿਤਾਬ ਉਹਦੇ 18ਵੇਂ ਬਾਬ ਵਿੱਚ ਉਹਨਾਂ ਨੂੰ ਇਹਦੀ ਪੂਜਾ ਦੇ ਖਿਲਾਫ ਤੰਬੀਹ ਕੀਤੀ. Why? ਭਲਾ ਕਿਉਂ? Because worshipping of the stars is a disguised form of worshipping demons. ਕਿਉਂ ਜੇ ਸਿਤਾਰਿਆਂ ਦੀ ਪੂਜਾ ਬਦਰੂਆਂ ਦੀ ਪੂਜਾ ਦੇ ਬਹਿਰੂਪ ਸੀ.
In reality, all of these who follow the stars and the horoscope are worshipping Satan and his demonic forces under the guise of signs and planets. ਹਕੀਕਤ ਵਿੱਚ ਉਹ ਸਾਰੇ ਲੋਕ ਜਿਹੜੇ ਸਿਤਾਰਿਆਂ ਦੇ ਪੁਜਾਰੀ, ਉਹਦੇ ਪੈਰੋਕਾਰ, ਜ਼ੈਚੇ ਕਢਵਾਉਂਦੇ ਤੇ ਹਿਸਾਬ ਕਿਤਾਬ ਲਾਉਂਦੇ ਨੇ, ਉਹ ਇਸ ਬਹਿਰੂਪ ਵਿੱਚ ਸ਼ੈਤਾਨ ਤੇ ਉਹਦੀ ਇਬਲੀਸੀ ਕੁਫਤਾਂ ਦੀ ਪੂਜਾ ਕਰਦੇ ਨੇ। The Babylonians were stealing God's glory and giving it to Satan. ਬਾਬਲ ਦੇ ਲੋਕ ਖੁਦਾ ਦਾ ਜਲਾਲ ਚੋਰੀ ਕਰਕੇ ਸ਼ੈਤਾਨ ਨੂੰ ਦੇ ਰਹੇ ਸਨ। There are many believers who are steeped into astrology. ਬਹੁਤ ਜ਼ਿਆਦਾ ਇਮਾਨਦਾਰ ਇਲਮੇ ਨਜੂਮ ਵਿੱਚ ਡੁੱਬੇ ਹੋਏ ਨੇ। Whether they know it or not, they are worshipping Satan. ਉਹ ਜਾਣਨ ਜਾਂ ਨਾ ਜਾਣਨ, ਉਹ ਸ਼ੈਤਾਨ ਦੀ ਪੂਜਾ ਕਰ ਰਹੇ ਨੇ। The Tower of Babylon, in its lofty grandeur, symbolizes a perversion of the true revelation of God's plan of redemption. ਬਾਬਲ ਦਾ ਬੁਰਜ ਆਪਣੀ ਉੱਚੀ ਸ਼ਾਨੋ ਸ਼ੌਕਤ ਦੇ ਬਾਵਜੂਦ ਖੁਦਾ ਦੀ ਨਿਜਾਤ ਦੇ ਸੱਚੇ ਮੁਕਾਸ਼ਫੇ ਦੀ ਬੇਰਾਰਵੀ ਦੀ ਅਲਾਮਤ ਹੈ। It is stealing God's glory and giving it to the devil. ਇਹ ਇਸ ਤਰ੍ਹਾਂ ਹੀ ਹੈ ਕਿ ਖੁਦਾ ਦਾ ਜਲਾਲ ਚੋਰੀ ਕਰਕੇ ਸ਼ੈਤਾਨ ਨੂੰ ਦੇ ਦਿੱਤਾ ਜਾਏ। It is robbing the Creator of the stars of His splendor and attributing it to the devil. ਇਹ ਸਿਤਾਰਿਆਂ ਦੇ ਬਣਾਣਾ, ਜ਼ਾਇਚੇ ਬਣਾਣਾ ਤੇ ਉਹਦੀ ਸ਼ਾਨ ਲੁੱਟ ਕੇ ਸ਼ੈਤਾਨ ਨੂੰ ਦੇ ਦੇਣ ਦੇ ਬਰਾਬਰ ਹੈ। It is the rejection of the truth. ਇਹ ਸੱਚਾਈ ਨੂੰ ਰੱਦ ਕਰਨ ਦੇ ਬਰਾਬਰ ਹੈ। It is a deliberate choice to follow the deception and falsehood of Satan. ਇਹ ਸ਼ੈਤਾਨ ਦੇ ਝੂਠ ਤੇ ਧੋਖੇ ਦੀ ਪੈਰਵੀ ਕਰਨੀ ਹੈ, ਉਹਦੀ ਸੋਚੀ ਸਮਝੀ ਸਕੀਮ ਹੈ। Here is how Satan operates. ਇਸੇ ਤਰ੍ਹਾਂ ਹੀ ਸ਼ੈਤਾਨ ਕੰਮ ਕਰਦਾ ਹੈ। First, ਪਹਿਲਾਂ as a supreme angel in heaven, he wanted to be God. ਅਸਮਾਨ ਵਿੱਚ ਇੱਕ ਵੱਡੇ ਫਰਿਸ਼ਤੇ ਦੇ ਤੌਰ ਤੇ ਉਹ ਖੁਦਾ ਬਣਨਾ ਚਾਹੁੰਦਾ ਸੀ। He deceived 1/3 of the angelic beings to follow him. ਉਹਨੇ ਧੋਖੇ ਦੇ ਨਾਲ ਫਰਿਸ਼ਤਿਆਂ ਦੇ ਤੀਸਰੇ ਹਿੱਸੇ ਨੂੰ ਆਪਣੇ ਨਾਲ ਲਾ ਲਿਆ ਕਿ ਉਹਦੀ ਪੂਜਾ ਕਰਨ। God threw him out of heaven. ਤੇ ਖੁਦਾ ਨੇ ਉਹਨਾਂ ਨੂੰ ਅਸਮਾਨਾਂ ਤੋਂ ਥੱਲੇ ਸੁੱਟ ਦਿੱਤਾ। Next, he deceived Adam and Eve into distrusting and doubting of God's word. ਉਹਦੇ ਬਾਅਦ ਉਹਨੇ ਆਦਮ ਤੇ ਹਵਾ ਨੂੰ ਖੁਦਾ ਦੇ ਕਲਾਮ ਤੇ ਸ਼ੱਕ ਕਰਨ ਤੇ ਇਤਬਾਰ ਨਾ ਕਰਨ ਲਈ ਧੋਖਾ ਦਿੱਤਾ। Thus, he got them thrown out of the garden. ਇਸੇ ਤਰ੍ਹਾਂ ਉਹਨਾਂ ਨੂੰ ਵੀ ਉਹਨੇ ਬਾਗ ਵਿੱਚੋਂ ਬਾਹਰ ਕਢਾ ਦਿੱਤਾ। And then he deceived Cain to worship God in Cain's way, not God's way. ਤੇ ਫਿਰ ਉਹਨੇ ਕਾਇਨ ਨੂੰ ਵੀ ਧੋਖਾ ਦਿੱਤਾ ਕਿ ਉਹ ਆਪਣੇ ਤੌਰ ਨਾਲ ਖੁਦਾ ਦੀ ਪੂਜਾ ਕਰੇ, ਨਾ ਕਿ ਖੁਦਾ ਦੇ ਤਰੀਕੇ ਨਾਲ। This led to the destruction of the earth by the flood. ਇਸ ਵਜ੍ਹਾ ਨਾਲ ਤੂਫਾਨ ਦੇ ਨਾਲ ਜ਼ਮੀਨ ਤਬਾਹ ਹੋਈ। Satan deceived Ham's descendants into worshipping him by worshipping the zodiac. ਸ਼ੈਤਾਨ ਨੇ ਹਾਮ ਦੀ ਔਲਾਦ ਨੂੰ ਧੋਖਾ ਦਿੱਤਾ ਤੇ ਜ਼ੁਡਿਆਕ ਦੀ ਪੂਜਾ ਦੇ ਜ਼ਰੀਏ ਆਪਣੀ ਪੂਜਾ ਕਰਵਾਈ। And they caused their utter confusion and destruction. ਤੇ ਉਹਨਾਂ ਨੂੰ ਪਰੇਸ਼ਾਨੀ ਹੋਈ ਤੇ ਉਹ ਤਬਾਹ ਹੋ ਗਿਆ। Today, he is doing the same thing with this generation. ਤੇ ਅੱਜ ਵੀ ਸ਼ੈਤਾਨ ਇਸ ਨਸਲ ਨਾਲ ਇਹੋ ਹੀ ਕੁਝ ਕਰ ਰਿਹਾ ਹੈ। Satan gets people to focus on the blessings and ignore the one who gives the blessing. ਸ਼ੈਤਾਨ ਲੋਕਾਂ ਦੀਆਂ ਨਿਗਾਹਾਂ ਬਰਕਤਾਂ ਤੇ ਲਗਾਉਂਦਾ ਹੈ ਤੇ ਬਰਕਤ ਦੇਣ ਵਾਲੇ ਖੁਦਾ ਨੂੰ ਭੁਲਵਾ ਦਿੰਦਾ ਹੈ। This will ultimately bring down the wrath of God upon the world. ਇਹ ਗੱਲ ਆਖਰਕਾਰ तमाम ਦੁਨੀਆ ਉੱਤੇ ਖੁਦਾ ਦੇ ਗਜ਼ਬ ਨੂੰ ਨਾਜ਼ਲ ਕਰਵਾਏਗੀ। The people of Babylon had a vision for a city without God. ਬਾਬਲ ਦੇ ਲੋਕਾਂ ਦੀ ਇੱਕ ਰੋਇਆ ਸੀ ਕਿ ਇੱਥੇ ਐਸਾ ਸ਼ਹਿਰ ਹੋਏ ਜਿਹੜਾ ਬੇਖੁਦਾ ਹੋਏ। They had a vision for stealing of God's glory. ਉਹਨਾਂ ਦੀ ਰੋਇਆ ਖੁਦਾ ਦੇ ਜਲਾਲ ਨੂੰ ਚੋਰੀ ਕਰਨ ਦੀ ਸੀ। But finally, the people of Babylon had a vision for self-glory. ਲੇਕਿਨ ਹਤਮੀ ਤੌਰ ਤੇ ਬਾਬਲ ਦੇ ਲੋਕ ਆਪਣੇ ਜਲਾਲ ਲਈ ਇਹ ਰੋਇਆ ਰੱਖਦੇ ਸਨ। Listen to what they said. ਸੁਣੋ ਉਹਨਾਂ ਨੇ ਕੀ ਆਖਿਆ। They said, "Come, let us make bricks. ਉਹਨਾਂ ਨੇ ਆਖਿਆ ਆਓ ਆਪਣੇ ਲਈ ਇੱਟਾਂ ਬਣਾਈਏ। Come, let us build ourselves a city with a tower." ਆਓ ਆਪਣੇ ਲਈ ਬੁਰਜ ਵਾਲਾ ਇੱਕ ਵੱਡਾ ਸ਼ਹਿਰ ਬਣਾਈਏ। Why? ਕਿਉਂ? Verse 4 of Genesis 11 tells us why.
ਪੈਦਾਇਸ਼ ਦੀ ਕਿਤਾਬ 11 ਬਾਬ ਤੇ ਉਹਦੀ 4 ਆਇਤ ਤੋਂ ਪਤਾ ਚੱਲਦਾ ਹੈ ਕਿ ਕਿਉਂ। So that we make a name for ourselves. ਤੇ ਇੱਥੇ ਸਾਨੂੰ ਦੱਸਿਆ ਗਿਆ ਹੈ ਕਿ ਅਸੀਂ ਆਪਣੇ ਲਈ ਨਾਂ ਬਣਾਈਏ। My listening friends, I want you to listen very carefully to what I'm going to tell you. ਸੁਣਨ ਵਾਲੇ ਦੋਸਤੋ, ਮੈਂ ਚਾਹਨਾ ਤੁਸੀਂ ਬੜੇ ਧਿਆਨ ਨਾਲ ਇਸ ਗੱਲ ਨੂੰ ਸੁਣੋ ਕਿ ਮੈਂ ਕੀ ਕਹਿ ਰਿਹਾ ਹਾਂ। Self-preservation is God's gift to us to survive in the world. ਦੁਨੀਆ ਵਿੱਚ ਜ਼ਿੰਦਾ ਰਹਿਣ ਲਈ ਆਪਣੀ ਹਿਫਾਜ਼ਤ ਸਾਡੇ ਲਈ ਖੁਦਾ ਦਾ ਇੱਕ ਵੱਡਾ ਤੋਹਫਾ ਹੈ। But like all of Satan's deceptions and confusion, ਲੇਕਿਨ ਸ਼ੈਤਾਨ ਦੇ तमाम ਧੋਖਿਆਂ ਤੇ ਪਰੇਸ਼ਾਨੀਆਂ ਵਾਂਗਰ he takes a gift and turns it into an idol. ਉਹ ਇਸ ਤੋਹਫੇ ਨੂੰ ਲੈਂਦਾ ਹੈ ਤੇ ਇੱਕ ਬੁੱਤ ਬਣਾ ਦਿੰਦਾ ਹੈ। The gift of self-preservation and survival is turned into self-worship. ਤੇ ਇਹ ਤੋਹਫਾ, ਹਿਫਾਜ਼ਤ ਦਾ ਤੋਹਫਾ, ਆਪਣੀ ਪੂਜਾ ਵਿੱਚ ਬਦਲ ਜਾਂਦਾ ਹੈ। The gift of self-protection is turned into an idol of falling in love with ourselves. ਆਪਣੇ ਬਚਾਓ ਦੇ ਤੋਹਫੇ ਨੂੰ, ਯਾਨੀ ਆਪਣੇ ਆਪ ਨੂੰ ਪਿਆਰ ਕਰਨ ਦੇ ਤੋਹਫੇ ਵਿੱਚ ਬਦਲ ਦਿੱਤਾ ਜਾਂਦਾ ਹੈ। Today in the world, the most dominating god among all people is the idol of self. ਦੁਨੀਆ ਵਿੱਚ ਅੱਜ ਸਭ ਲੋਕਾਂ ਵਿੱਚ ਸਭ ਤੋਂ ਜ਼ਿਆਦਾ ਛਾ ਜਾਣ ਵਾਲਾ ਖੁਦਾ ਖੁਦੀ ਦਾ ਬੁੱਤ ਹੈ। An inordinate number of magazines are totally dedicated to self-absorption and self-worship. ਲਾਤਦਾਦ ਰਸਾਲੇ ਤੇ ਅਖਬਾਰ ਪੂਰੇ ਤੌਰ ਤੇ ਖੁਦੀ ਵਿੱਚ ਖੋ ਜਾਣ ਦੀ ਨਸੀਹਤ ਕਰਦੇ ਨੇ ਤੇ ਉਹਦੀ ਪੂਜਾ ਵਾਸਤੇ ਮਖਸੂਸ ਨੇ। In the West, there is a very popular magazine called Self. ਮਗਰਬ ਵਿੱਚ ਇੱਕ ਬਹੁਤ ਮਕਬੂਲ ਰਸਾਲਾ ਹੈ ਜਿਹਦਾ ਨਾਂ ਖੁਦੀ ਰੱਖਿਆ ਗਿਆ ਹੈ। Today, we spend most of our resources, our energy, our time, and our focus on ourselves. ਅੱਜ ਅਸੀਂ ਆਪਣੇ ਬਹੁਤ ਜ਼ਿਆਦਾ ਵਸਾਇਲ, ਆਪਣੀ ਸਾਰੀ ਤਵਾਨਾਈ ਤੇ ਆਪਣਾ ਸਾਰਾ ਵਕਤ ਆਪਣੇ ਉੱਤੇ ਸਰਫ ਕਰ ਦਿੰਦੇ ਹਾਂ। This powerful God of self knows no limit. ਤੇ ਖੁਦੀ ਦਾ ਇਹ ਤਾਕਤਵਰ ਖੁਦਾ ਉਹ ਵੇ ਜਿਹਦੀ ਕੋਈ ਹੱਦ ਨਹੀਂ। This powerful God of self has no boundaries. ਖੁਦੀ ਦੇ ਇਸ ਮਜ਼ਬੂਤ ਦੇਵਤੇ ਦੀ ਕੋਈ ਸਰਹੱਦ ਨਹੀਂ। This powerful God of self resides everywhere, including among believers. ਖੁਦੀ ਦਾ ਇਹ ਤਾਕਤਵਰ ਦੇਵਤਾ ਹਰ ਜਗ੍ਹਾ ਰਹਿੰਦਾ ਹੈ, ਇੱਥੋਂ ਤੱਕ ਕਿ ਇਮਾਨਦਾਰਾਂ ਦੇ ਅੰਦਰ ਵੀ। This powerful God of self invades all territories. ਖੁਦੀ ਦਾ ਇਹ ਤਾਕਤਵਰ ਦੇਵਤਾ ਸਾਰੇ ਇਲਾਕਿਆਂ ਤੇ ਹਮਲਾ ਕਰਦਾ ਹੈ, including the Church of Jesus Christ. ਹੱਤਾ ਕਿ ਯਿਸੂ ਮਸੀਹ ਦੀ ਕਲੀਸਿਆ ਵੀ ਇਹਦੇ ਵਿੱਚ ਸ਼ਾਮਲ ਹੈ। This powerful God of self is conquering and defeating even some of the saints. ਖੁਦੀ ਦੇ ਇਸ ਦੇਵਤੇ ਨੇ ਬਹੁਤ ਜ਼ਿਆਦਾ ਮੁਕੱਦਸਾਂ ਨੂੰ ਵੀ ਸ਼ਿਕਸਤ ਦੇ ਦਿੱਤੀ ਹੈ। But our God is a jealous God. ਲੇਕਿਨ ਸਾਡਾ ਖੁਦਾ ਗਿਯੂਰ ਖੁਦਾ ਹੈ। Our God does not like any rivals. ਸਾਡਾ ਖੁਦਾ ਕਿਸੇ ਤਰ੍ਹਾਂ ਵੀ ਆਪਣਾ ਹਮ ਮਨਸਬ ਕਬੂਲ ਨਹੀਂ ਕਰਦਾ। Our God does not accommodate to other gods. ਸਾਡੇ ਖੁਦਾ ਦੇ ਕੋਲ ਦੂਸਰੇ ਦੇਵਤਿਆਂ ਦੀ ਕੋਈ ਗੁੰਜਾਇਸ਼ ਨਹੀਂ। Our God does not negotiate with other gods. ਸਾਡਾ ਖੁਦਾ ਦੂਸਰੇ ਦੇਵਤਿਆਂ ਨਾਲ ਕੋਈ ਮੁਜ਼ਾਕਰਾਤ ਨਹੀਂ ਕਰਦਾ। So the consequences of worshipping of the stars and the consequences of self-focus of the Babylonians were terrible. ਇਸ ਲਈ ਸਿਤਾਰਿਆਂ ਦੀ ਪੂਜਾ ਦੇ ਨਤੀਜੇ ਤੇ ਬਾਬਲ ਦੇ ਲੋਕਾਂ ਦੀ ਖੁਦ ਨਿਗਾਹੀ ਦਾ ਨਤੀਜਾ ਬਹੁਤ ਖੌਫਨਾਕ ਸੀ। And God sent them confusion. ਇਸ ਲਈ ਖੁਦਾ ਨੇ ਉਹਨਾਂ ਤੇ ਪਰੇਸ਼ਾਨੀ ਭੇਜੀ। They assembled their council to defy God. ਖੁਦਾ ਨੂੰ ਲਲਕਾਰਨ ਲਈ ਉਹਨਾਂ ਨੇ ਆਪਣੀ ਮਜਲਿਸ ਬੁਲਾਈ। They assembled their council to ignore God. ਖੁਦਾ ਨੂੰ ਨਜ਼ਰਅੰਦਾਜ਼ ਕਰਨ ਲਈ, ਆਪਣੀਆਂ ਨਜ਼ਰਾਂ ਤੋਂ ਹਟਾਉਣ ਲਈ ਉਹਨਾਂ ਨੇ ਆਪਣੀ ਕੌਂਸਲ ਬੁਲਾਈ। They assembled their council to steal God's glory. ਤੇ ਖੁਦਾ ਦੇ ਜਲਾਲ ਨੂੰ ਚੋਰੀ ਕਰਨ ਵਾਸਤੇ ਆਪਣੀ ਮਜਲਿਸ ਬੁਲਾਈ। They assembled their council for self-glory. ਉਹਨਾਂ ਆਪਣੇ ਜਲਾਲ ਵਾਸਤੇ ਇਹ ਕੌਂਸਲ ਬੁਲਾਈ। So God assembled his council. ਤੇ ਫਿਰ ਖੁਦਾ ਨੇ ਆਪਣੀ ਮਜਲਿਸ ਤਲਬ ਕੀਤੀ। Look at verse 7 of Genesis 11. ਪੈਦਾਇਸ਼ ਦੀ ਕਿਤਾਬ ਦੇ 11ਵੇਂ ਬਾਬ ਦੀ 7ਵੀਂ ਆਇਤ ਵਿੱਚ ਵੇਖੋ। Come, let us go down and confuse their language.
ਆਓ ਉੱਥੇ ਜਾਈਏ ਤੇ ਉਹਨਾਂ ਦੀ ਜ਼ਬਾਨ ਵਿੱਚ ਵਿਗਾੜ ਪੈਦਾ ਕਰੀਏ। The council of the Holy Trinity, Father, Son, and Holy Spirit met. ਖੁਦਾਏ ਸਾਲੂਸ ਦੀ ਮਜਲਿਸ ਬਾਪ, ਬੇਟਾ ਤੇ ਰੂਹੁਲ ਕੁਦਸ ਮਿਲੇ And God's counsel always prevails. ਤੇ ਖੁਦਾ ਦੀ ਮਜਲਿਸ ਹਮੇਸ਼ਾ ਗਾਲਬ ਆਉਂਦੀ ਹੈ। Those who continue to worship the God of self ਜਿਹੜੇ ਲੋਕੀ ਹਮੇਸ਼ਾ ਖੁਦੀ ਦੀ ਪੂਜਾ ਕਰਦੇ ਰਹਿੰਦੇ ਨੇ will always be frustrated. ਸਦਾ ਨਾਕਾਮ ਤੇ ਮਾਯੂਸ ਰਹਿਣਗੇ। The bubble of their success will burst at the first touch. ਪਹਿਲੀ ਵਾਰੀ ਛੂਹਣ ਨਾਲ ਉਹਨਾਂ ਦੀ ਕਾਮਯਾਬੀ ਦਾ ਬੁਲਬੁਲਾ ਫਟ ਜਾਏਗਾ। The fruit of their desire will be like sand in the mouth. ਉਹਨਾਂ ਦੀ ਤਮੰਨਾ ਦਾ ਫਲ ਮੂੰਹ ਵਿੱਚ ਰੇਤ ਵਾਂਗਰ ਹੋਏਗਾ। The council of the Babylonians said, "Let's go up." ਬਾਬਲੀਆਂ ਦੀ ਮਜਲਿਸ ਨੇ ਆਖਿਆ, ਆਓ ਉੱਤੇ ਚਲੀਏ। God's council said, "Let's go down." ਪਰ ਖੁਦਾ ਦੀ ਮਜਲਿਸ ਨੇ ਆਖਿਆ, ਆਓ ਥੱਲੇ ਚਲੀਏ। You know, when you stand on the ground looking up to a tall building, it looks gigantic. ਤੁਹਾਨੂੰ ਪਤਾ ਹੈ ਕਿ ਜਦੋਂ ਤੁਸੀਂ ਜ਼ਮੀਨ ਤੇ ਖਲੋ ਕੇ ਕਿਸੇ ਵੱਡੀ ਇਮਾਰਤ ਨੂੰ ਵੇਖਦੇ ਹੋ ਤੇ ਇਹ ਤੁਹਾਨੂੰ ਬਹੁਤ ਵੱਡੀ ਨਜ਼ਰ ਆਉਂਦੀ ਹੈ। But when you fly over it, it looks so tiny. ਲੇਕਿਨ ਜਦੋਂ ਤੁਸੀਂ ਇਹਦੇ ਉੱਤੇ ਉੱਡਦੇ ਹੋਏ ਆਓਗੇ ਤੇ ਇਹ ਬਹੁਤ ਛੋਟੀ ਲੱਗੇਗੀ। With all of our intellectual and scientific big talk, ਸਾਡੀ ਸਾਰੀ ਅਕਲੀ ਤੇ ਸਾਇੰਸੀ ਗੁਫ਼ਤਗੂ ਦੇ ਬਾਵਜੂਦ from on high, we look like a speck of dust to God. ਜਿਹੜੀ ਗੱਲ ਅਸੀਂ ਇੰਨੀ ਉਚਾਈ ਤੋਂ ਕਰ ਰਹੇ ਹਾਂ ਖੁਦਾ ਦੀ ਨਜ਼ਰ ਵਿੱਚ ਖਾਕ ਦੇ ਜ਼ਰੇ ਦੇ ਬਰਾਬਰ ਹੈ। With all of our financial wealth and power, ਸਾਡੀ ਸਾਰੀ ਤਾਕਤ ਤੇ ਦੌਲਤ from heaven we look like ants. ਆਸਮਾਨਾਂ ਤੋਂ ਅਸੀਂ ਕੀੜਿਆਂ ਵਾਂਗਰ ਨਜ਼ਰ ਆਉਂਦੇ ਹਾਂ। The only true significance is found when we accept the invitation of the one who said the following. ਸੱਚਾ ਮਤਲਬ ਉਦੋਂ ਮਿਲਦਾ ਹੈ ਜਦੋਂ ਅਸੀਂ ਉਸ ਦਾਵਤ ਨੂੰ ਕਬੂਲ ਕਰਨੇ ਹਾਂ ਜਿਨੇ ਆਖਿਆ, Come unto me all who are thirsty, and I will give you drink. ਐ ਸਾਰੇ ਤਰਿਆਏ ਤੇ ਥੱਕੇ ਲੋਕੋ ਮੇਰੇ ਕੋਲ ਆਓ, ਮੈਂ ਤੁਹਾਨੂੰ ਪਾਣੀ ਦਿਆਂਗਾ। Come unto me all who are weary and heavy laden, and I will give you rest. ਜਿਹੜੇ ਥੱਕੇ ਮਨ ਦੇ ਬੋਝ ਥੱਲੇ ਦੱਬੇ ਹੋਏ ਲੋਕ ਨੇ ਉਹ ਮੇਰੇ ਕੋਲ ਆਉਣ ਤੇ ਮੈਂ ਉਹਨਾਂ ਨੂੰ ਆਰਾਮ ਦਿਆਂਗਾ। God's invitation to us is come. ਖੁਦਾ ਵੱਲੋਂ ਸਾਨੂੰ ਇਹ ਦਾਵਤ ਹੈ ਕਿ ਆਓ। This means that you still have a chance, ਇਹਦਾ ਮਤਲਬ ਇਹ ਵੇ ਕਿ ਮੌਕਾ ਅੱਜ ਵੀ ਹੈ, because there is mercy in God. ਕਿਉਂਕਿ ਖੁਦਾ 'ਚ ਰਹਿਮ ਹੈ। Forsake the God of self. ਖੁਦੀ ਦੇ ਇਸ ਦਿਉਤੇ ਨੂੰ ਛੱਡ ਦਿਓ। Humble yourself before God. ਖੁਦਾ ਦੇ ਅੱਗੇ ਆਜਜ਼ੀ ਇਖਤਿਆਰ ਕਰੋ। He will give you eternal salvation. ਉਹ ਤੁਹਾਨੂੰ ਅਬਦੀ ਨਿਜਾਤ ਦੇਵੇਗਾ। God will rescue you from the judgment that is coming upon the world. ਖੁਦਾ ਤੁਹਾਨੂੰ ਦੁਨੀਆ ਉੱਤੇ ਆਉਣ ਵਾਲੀ ਅਦਾਲਤ ਤੋਂ ਬਚਾਏਗਾ। God will assure you of His grace and His garden city of heaven. ਖੁਦਾ ਆਪਣੇ ਫਜ਼ਲ ਦੇ ਨਾਲ ਤੁਹਾਨੂੰ ਆਪਣੇ ਅਸਮਾਨੀ ਬਾਗ ਦੇ ਸ਼ਹਿਰ ਦਾ ਯਕੀਨ ਦਿਲਾਏਗਾ। Will you accept His invitation? ਕੀ ਤੁਸੀਂ ਉਹਦੀ ਦਾਵਤ ਕਬੂਲ ਕਰੋਗੇ? It is our sincere desire that your answer will be yes. ਸਾਡੀ ਸੱਚੀ ਤੇ ਦਿਲੀ ਖਾਹਿਸ਼ ਇਹ ਵੇ ਕਿ ਤੁਹਾਡਾ ਜਵਾਬ ਹਾਂ 'ਚ ਹੋਵੇ। Until we meet again, I wish you God's richest blessing. ਤੇ ਜਦੋਂ ਤੱਕ ਅਸੀਂ ਫੇਰ ਮਿਲੀਏ ਖੁਦਾ ਤੁਹਾਨੂੰ ਆਪਣੀਆਂ ਢੇਰਾਂ ਬਰਕਤਾਂ ਦਾ